ਐਵੇਂ ਕਿਤੇ ਨਹੀਂ ਜਾਂਦੀ। ਮੇਰੀ ਗੱਲ ਸੁਣ ਲਾ, ਇਹ ਗੱਲ ਹੁਣ ਗਾਂ ਤੱਕ ਜਾਊਗੀ, ਕੋਰਟ ਕਚਹਿਰੀਆਂ ਤੱਕ। ਤੂੰ ਜਿੰਨਾ ਦੂਰ ਹੋ ਰਹਿ ਜਾਂਦੇ ਨਾ ਉਹਨਾਂ ਦੂਰ ਰਿਹੋ। ਜੀ ਚੱਜ ਦੀ ਹੁੰਦੀ ਅਸੀਂ ਕਿਉਂ ਕੁੜੀ ਨੂੰ ਵਿਆਹ ਕੇ ਲਿਆਉਂਦੇ? ਜੇ ਤੂੰ ਚੱਜ ਦੀ ਹੁੰਦੀ ਇਹ ਕਾਹਨੂੰ ਦੂਜਾ ਵਿਆਹ ਕਰਾਉਂਦਾ? ਤੂੰ ਹੀ ਨਹੀਂ ਲਗਾ ਉਹ ਜੰਮਾਂ ਯਕੀਨ ਕਰੀ ਬੈਠੀ ਹੈ ਵੀ ਮੈਂ ਉਹਦੇ ਬਾਰੇ। ਯਾਰ ਇਹ ਜੀ ਕੋਈ ਗੱਲ ਨਹੀਂ, ਮੈਂ ਜਿਹੜੀ ਗਲਤੀ ਕੀਤੀ ਆ ਨਾ ਮੈਨੂੰ ਤਾਂ ਪੂਰਾ ਅਹਿਸਾਸ ਹੋ ਰਿਹਾ ਗਲਤੀ ਦਾ ਵੀ ਹਾਂ ਮੈਂ ਪ੍ਰੀਤ ਨਾਲ ਵਿਆਹ ਕਰਾ ਕੇ ਗਲਤ। ਜੱਸ ਵੇਖ ਲੈ ਹਜੇ ਕਿਵੇਂ ਬੋਲਦੀ ਹੈ ਮੈਨੂੰ। ਦਸਨ ਚੁੱਪ ਕਰ ਜਾ, ਮੈਂ ਆਪਦੀ ਅੱਖਾਂ ਨਾਲ ਦੇਖਿਆ ਕੀ ਕਰਦਾ ਸੀ ਇਹ। ਫਿਲਮ ਦਿਖਾਉਣ ਨੂੰ ਫਿਰਦਾ ਨੂੰ। ਹਾਏ ਮੈਂ ਮਰ ਜਾ, ਜਾਣ ਜਾਣ ਕੇ ਮੇਰਾ ਖਾਲ ਜਾ ਫੂਕਦਾ ਨਾ ਇਹ ਕਿ ਮੈਂ ਫਿਲਮ ਦਿਖਾ ਦੂੰ। ਤਾਂ ਲੈ ਲੈਣ ਦੇ 10 ਮਿੰਟ ਸੁੱਖ ਦਾ ਸਾਹ, ਬਾਹਰ ਜਾਵਾਂਗੇ ਦਿਮਾਗ ਸਹੀ ਹੋ ਜਾਊਗਾ। ਜਿਹੜੀ ਉਹ ਦੂਜੀ ਲਿਆਦੀ ਆ ਉਹਨੂੰ ਸਾਹ ਕੇ ਮੈਂ ਆਊਗਾ। ਤੇਰੀ ਕੰਡੇ ਬੀਜੇ ਹੋਏ ਨੇ ਪਹਿਲਾਂ। ਛੱਡ ਛੱਡ ਕੀ ਕਰੀਏ ਨਾ, ਛੱਡ ਕੀ ਕਰਦਾ ਓਏ। ਕੁਛ ਨਹੀਂ। ਕਿੱਧਰ ਆ ਬੈਗ ਲੈ ਕੇ? ਮੇਰੀ ਗੱਲ ਸੁਣ ਲਾ ਜੱਸ, ਅਸੀਂ ਚੱਲੇ ਹਾਂ, ਸਾਨੂੰ ਜਾਣ ਦੇ, ਸਾਡਾ ਰਾਣਾ ਰੋਕ। ਬਾਈ ਗੱਲ ਕੀ ਹੋਈ ਆ ਮੈਨੂੰ ਇਹ ਤਾਂ ਦੱਸ ਦਿਓ ਯਾਰ। ਗੱਲ ਤੈਨੂੰ ਪਤਾ ਨਹੀਂ, ਤੈਨੂੰ ਸਾਰੀ ਗੱਲ ਪਤਾ, ਕਿਉਂ ਤੂੰ ਉਹ ਸੋਚਿਆ ਨਹੀਂ ਇਹ ਨਾਲ ਦੂਜਾ ਵਿਆਹ ਕਰਾਉਣ ਵੇਲੇ? ਯਾਰ ਮੈਂ ਮੰਨਦਾ ਮੈਥੋਂ ਗਲਤੀ ਹੋਈ ਆ। ਗਲਤੀ ਨਹੀਂ, ਗੁਨਾਹ ਕੀਤਾ ਤੂੰ। ਨਾਲੇ ਮੇਰੀ ਗੱਲ ਸੁਣ, ਪਹਿਲਾਂ ਤੈਨੂੰ ਮੈਂ ਗਲੀ 'ਚ ਬੁਲਾਇਆ, ਤੂੰ ਉਦੋਂ ਨਹੀਂ ਬੋਲਿਆ ਮੇਰੇ ਨਾਲ। ਯਾਰ ਮੈਨੂੰ ਪਤਾ ਨਹੀਂ ਲੱਗਿਆ ਬਾਈ, ਘਰੇ ਯਾਰ ਸਾਰਾ ਦਿਨ ਹੀ ਕਲੇਸ਼ ਰਹਿੰਦਾ, ਦਿਮਾਗ ਬੰਦੇ ਦਾ 100 ਪਾਸੇ ਹੋ ਜਾਂਦਾ, ਨਹੀਂ ਪਤਾ ਲੱਗਿਆ। ਕਲੇਸ਼ ਤਾਂ ਰਹਿਣਾ ਹੀ ਆ, ਬੰਦਾ ਇੱਕ ਰੱਖ ਲੇ, ਤੂੰ ਦੋ ਨਾਲ ਵਿਆਹ ਕਰਾਈ ਬੈਠਾ, ਚੰਗੀ ਗੱਲ ਨਹੀਂ ਤੇਰੇ ਵਾਸਤੇ। ਮੈਨੂੰ ਪਤਾ ਮੈਥੋਂ ਗਲਤੀ ਹੋਈ ਆ, ਪਰ ਮੈਂ ਜਸ਼ਨ ਨੂੰ ਰੱਖਣ ਨੂੰ ਤਿਆਰ ਆ। ਜਸ਼ਨ ਨੂੰ ਭੇਜਣਾ ਨਹੀਂ ਚਾਹੁੰਦਾ ਮੈਂ। ਗਲਤੀ ਤੇ ਇਥੋਂ ਨਹੀਂ, ਗਲਤੀ ਸਾਥੋਂ ਹੋਈ ਹੈ, ਜੋ ਅਸੀਂ ਪੁੱਛ ਪੜਤਾਲ ਨਹੀਂ ਕੀਤੀ ਵੀ ਤੂੰ ਬੰਦਾ ਕਿਹੋ ਜਿਹਾ, ਤੇਰਾ ਕਰੈਕਟਰ ਕਿਹੋ ਜਿਹਾ। ਨਹੀਂ ਯਾਰ ਇਹੋ ਜੀ ਕੋਈ ਗੱਲ ਨਹੀਂ, ਮੈਂ ਜਿਹੜੀ ਗਲਤੀ ਕੀਤੀ ਆ ਨਾ ਮੈਨੂੰ ਤਾਂ ਪੂਰਾ ਅਹਿਸਾਸ ਹੋ ਰਿਹਾ ਗਲਤੀ ਦਾ ਵੀ ਹਾਂ ਮੈਂ ਪ੍ਰੀਤ ਨਾਲ ਵਿਆਹ ਕਰਾ ਕੇ ਗਲਤੀ ਕਰੀ ਆ। ਯਾਰ ਇਹ ਗੱਲ ਨਹੀਂ, ਮੇਰੀ ਗੱਲ ਸੁਣ ਲਾ ਜਸ਼ਨ, ਚੱਲ ਮੇਰੇ ਨਾਲ ਚੱਲ, ਇੱਥੇ ਨਹੀਂ ਰਹਿਣਾ। ਨਾਲੇ ਤੈਨੂੰ ਮੈਂ ਗੱਲ ਦੱਸਦੀ ਕਿਤੇ ਨਹੀਂ ਜਾਂਦੀ ਯਾਰ, ਐਵੇਂ ਕਿਤੇ ਨਹੀਂ ਜਾਂਦੀ। ਮੇਰੀ ਗੱਲ ਸੁਣ ਲਾ, ਇਹ ਗੱਲ ਹੁਣ ਗਾਂ ਤੱਕ ਜਾਊਗੀ, ਕੋਰਟ ਕਚਹਿਰੀਆਂ ਤੱਕ, ਆਨੰਦ ਕਰਾ ਕੇ ਭੇਜੀ। ਮੈਨੂੰ ਇੱਕ ਮੌਕਾ ਤਾਂ ਦੇ ਕੇ ਦੇਖੋ। ਕੀ ਮੌਕਾ ਦੇਵਾਂ, ਕੀ ਕਰ ਦੇਗਾ ਹੁਣ ਤੂੰ? ਨਾ ਇੱਕ ਮੌਕੇ ਨਾਲ ਕੀ ਹੋ ਜਾਊਗਾ, ਮੈਂ ਕਿੱਧਰ ਜਾਊਂਗੀ ਫਿਰ? ਹਾਂ ਪ੍ਰੀਤ ਤੂੰ ਤਾਂ ਚੁੱਪ ਹੀ ਰਹਿ, ਪਹਿਲਾਂ ਮੈਂ ਆਈ ਸੀ ਇਸ ਘਰ 'ਚ। ਤੈਨੂੰ ਮੈਂ ਬੁਲਾਇਆ ਨਹੀਂ, ਤੂੰ ਚੁੱਪ ਕਰਕੇ ਖੜ ਜਾ, ਚੰਗੀ ਰਹੇਂਗੀ। ਯਾਰ ਮੈਨੂੰ ਇੱਕ ਮੌਕਾ ਦੇ ਕੇ ਦੇਖੋ ਬਾਈ, ਜਦੋਂ ਮੇਰੇ ਘਰ ਵਾਲਾ ਮੇਰੇ ਵੱਲ ਦਾ। ਮੇਰੀ ਗੱਲ ਸੁਣ, ਮੈਨੂੰ ਘੰਟਾ ਹੋ ਗਿਆ ਇਹਨੂੰ, ਤੇਰੀ ਮਾਂ ਤੇ ਦੇਖ ਲਾ ਆਹ ਦੂਜੀ ਘਰ ਵਾਲੀ, ਇਹਨਾਂ ਨੇ ਮੈਨੂੰ ਇੰਨਾ ਕੁਝ ਬੋਲਿਆ ਨਾ ਕਿ ਮੈਥੋਂ ਸਹਿਨ ਨਹੀਂ ਹੋਇਆ। ਅੱਛਾ ਤੂੰ ਤਾਂ ਸਾਨੂੰ ਕੁਝ ਨਹੀਂ ਬੋਲਿਆ ਹੈ ਨਾ ਪ੍ਰੀਤ, ਤੂੰ ਮੇਰੇ ਬੋਲਣਾ ਨਾ ਮੈਂ ਸੁਣ ਗਿਆ? ਬੇਬੇ ਨੂੰ ਚੁੱਪ ਕਰਾ ਲੈ, ਚੁੱਪ ਕਰਾ ਲੈ ਤੂੰ ਪੁੱਤ, ਇਹ ਉਹ ਕੁਝ ਬੋਲਿਆ ਜਿਹੜਾ ਕੁਝ ਨਹੀਂ ਬੋਲਣਾ ਹੁੰਦਾ। ਮੇਰੀ ਗੱਲ ਸੁਣ, ਮਾਂ ਮੇਰੀ ਗੱਲ ਸੁਣ ਲੈ, ਤੈਨੂੰ ਮੈਂ ਪਹਿਲੀ ਕਹਿ ਗਿਆ ਸੀ, ਠੀਕ ਆ, ਤੂੰ ਆਪਦਾ ਕੁਝ ਕਰ, ਮੈਂ ਆਪਦਾ ਕੁਝ ਕਰਾਂ, ਮੈਨੂੰ ਨਾ ਬੋਲਦੀ। ਨਾਲੇ ਜੇ ਤੂੰ ਚੰਗੀ ਹੁੰਦੀ ਨਾ, ਤੈਨੂੰ ਕਿਹਨਾਂ ਪਤਾ ਕੋਈ ਜਨਮਾਨੀ ਪਹਿਲਾਂ ਆਪਦੀ ਮਾਂ ਵੱਲ ਦਾ ਸੀ, ਹੁਣ ਆਪਦੀ ਘਰ ਵਾਲੀ ਵੱਲ ਦਾ ਹੋ ਗਿਆ। ਤੇ ਘਰ ਵਾਲੀ ਵੱਲ ਦਾ ਹੀ ਹੋਊਗਾ, ਹੋਰ ਤੇਰੇ ਵੱਲ ਦਾ ਹੋਊਗਾ? ਘਰ ਵਾਲੀ ਨਹੀਂ ਕਿਉਂ ਹੋਊਗਾ ਨਹੀਂ, ਇਹ ਭੱਜ ਕੇ ਆਈ ਹੈ, ਉਹ ਨੰਦਾ ਨਾਲ ਆਈ ਹੈ, ਨਾ ਲਿਆਉਂਦਾ ਨਾ ਵਿਆਹ ਤੇ ਕਰਵਾਇਆ, ਤੇਰੀ ਕੰਡੇ ਬੀਜੇ ਹੋਏ ਨੇ। ਨਹੀਂ ਮੇਰੇ ਕੋਲੇ ਛੱਟੇ ਆਲੇ ਜਾ ਤੂੰ ਚੁਗ ਲਿਓ, ਹੁਣ ਦੇਖੋ ਕੋਰਟ ਕਚਹਿਰੀ ਤੱਕ ਗੱਲ ਜਾਊਗੀ, ਪੰਜ ਸਰਪੰਚ ਆਉਣਗੇ ਇੱਥੇ। ਭਾਈ ਮੇਰੀ ਗੱਲ ਸੁਣ ਯਾਰ, ਮੈਨੂੰ ਇੱਕ ਮੌਕਾ ਦੇ ਕੇ ਦੇਖ। ਜਾ ਜਾ ਉੜੀ, ਜਾ ਫਿਰ ਜਾ, ਜਾਏਗੀ ਤਾਂ ਫੇਰ ਹੀ ਨਾ, ਇਹ ਜਿੱਦਣ ਵਿਆਹ ਕਰਿਆ ਉਦੋਂ ਨਾ ਰੋਕਿਆ ਨੇ। ਕੀ ਪ੍ਰੂਫ ਨੇ ਤੇਰੇ ਲਵੇ, ਕਾਦੇ ਸਿਰ ਤੇ ਜਾਏਗੀ ਤੂੰ ਕੋਰਟ ਕਚਹਿਰੀਆਂ 'ਚ? ਕਿਸੇ ਮਰਜ਼ੀ ਦੇ ਸਿਰ ਤੇ ਜਾਵਾਂ, ਗੱਲ ਨਾ ਮੈਰਿਜ ਕਰਵਾਈ ਸੀ ਨਹੀਂ ਮੇਰੇ, ਜੇ ਮਾਂ ਪਿਓ ਨੂੰ ਗੱਲ ਪਤਾ ਹੋਵੇ ਨਾ ਫਿਰ ਕੋਰਟ ਕਚਹਿਰੀ 'ਚ ਜਾਂਦਾ ਬੰਦਾ ਚੰਗਾ ਲੱਗਦਾ, ਤੇਰੇ ਵਾਂਗੂ ਨਹੀਂ। ਮੇਰੀ ਤਾਂ ਗੱਲ ਸੁਣ ਲਓ ਯਾਰ, ਮੈਨੂੰ ਇੱਕ ਮੌਕਾ ਦੇ ਕੇ ਦੇਖੋ, ਯਕੀਨ ਕਰੋ ਮੇਰੇ ਤੇ। ਕੀ ਯਕੀਨ ਕਰਾਂ ਜਸ਼ਨ, ਤੂੰ ਮੈਨੂੰ ਦੱਸ ਹੁਣ ਕਿਵੇਂ ਕਰਨੀ ਹੈ? ਮੈਂ ਪਰ ਇੱਥੇ ਤੈਨੂੰ ਦੇਖਦੇ ਨਹੀਂ, ਆਈ ਨਹੀਂ ਦੇਖ ਸਕਦਾ ਜਿਵੇਂ ਤੈਨੂੰ ਬੋਲਦੀ ਸੀ ਅੱਜ। ਹਜੇ ਕੀ ਹੈ, ਅੱਗੇ ਅੱਗੇ ਦੇਖੀ ਕੀ ਬਣਦਾ ਬਾ। ਯਾਰ ਜਸ਼ਨ ਨੂੰ ਕੋਈ ਨਹੀਂ ਬੋਲ ਸਕਦਾ, ਕਿਹਦੀ ਹਿੰਮਤ ਆ ਜਸ਼ਨ ਨੂੰ ਬੋਲ ਦੂ ਕੋਈ? ਇਹ ਤਾਂ ਮੈਨੂੰ ਭਜਾਉਣ ਤੋਂ ਤਿਆਰ ਸੀ, ਕਹਿੰਦੀ ਤੈਨੂੰ ਮੈਂ ਇੱਥੋਂ ਦੇਖੀ ਭਜਾਉਂਦੀ, ਡੰਡੀ ਰਗੜ ਕਹਿੰਦੀ। ਬਾ ਮੇਰੀ ਗੱਲ ਸੁਣ ਲੈ, ਤੈਨੂੰ ਮੈਂ ਪਹਿਲਾਂ ਕਿਹਾ ਸੀ, ਠੀਕ ਆ, ਆਪਦਾ ਸੋਚ ਸਮਝ ਕੇ ਬੋਲੀ ਨਾ ਜਸ਼ਨ, ਤੈਨੂੰ ਬੁਲਾਉਣ ਦੀ ਲੋੜ ਹੈ ਇਹਨੂੰ। ਕਾਹਨੂੰ ਦੂਜਾ ਵਿਆਹ ਕਰਾਉਂਦਾ, ਤੂੰ ਹੀ ਨਹੀਂ ਲਗਾਮ ਪਾਈ? ਸਾਨੂੰ ਚਾਹ ਪੁੱਛਣੋਂ ਹਟ ਗਈ, ਰੋਟੀ ਪੁੱਛਣੋਂ ਹਟ ਗਈ। ਲਾਣ ਤਾਣੇ ਤੇਰੇ ਭਰਾ ਤੇ, ਜਿਹੜਾ ਦੂਜਾ ਵਿਆਹ ਕਰਵਾਈ ਜਾਂਦਾ ਫਿਰ ਵੀ ਉਹਦੀ ਮੇਰ ਕਰੀਏ ਨਾ। ਜੇ ਇੰਨਾ ਅਣਖਾ ਲਿਆ ਨਾ, ਲੈ ਜਾ ਆਪਦੀ ਭੈਣ ਨੂੰ। ਹੁਣ ਲੈ ਕੇ ਜਾਊਂਗਾ, ਛੱਡਦਾ ਨਹੀਂ। ਕਿਉਂ ਲੈ ਜੇ, ਉਰੀ ਰਹੂ ਜਸ਼ਨ, ਮੈਂ ਕੁਛ ਬੋਲੇਗਾ ਕਿ ਨਹੀਂ ਬੋਲ? ਯਾਰ ਮੈਂ ਜਸ਼ਨ ਨੂੰ ਰੱਖਣਾ, ਇਹ ਕੌਣ ਹੁੰਦੀ ਆ ਕੱਢਣ ਲਈ ਉਹਨੂੰ? ਫਿਰ ਜਾਂ ਤਾਂ ਇਹਨੂੰ ਬਾਹਰ ਕੱਢ ਦੇ ਘਰੋਂ, ਮੇਰੇ ਮੈਂ ਆਪੇ ਕਰ ਦੂ। ਯਾਰ ਮੇਰੇ ਤੇ ਯਕੀਨ ਰੱਖ ਬਾਈ, ਇੱਕ ਵਾਰ ਯਕੀਨ ਤਾਂ ਕਰਨਾ। ਬਾਹਰ ਕੱਢਣ ਦੀ ਗੱਲ ਦੂਰ ਹੈ, ਇਹ ਮੇਰੇ ਕੋਲੇ ਰਹੋ, ਮੇਰੇ ਨਾਲ।
ਚੱਲ ਆਏ ਕਰ ਜਸ਼ਨ ਰੱਖ ਲੈ ਫਿਰ ਅੱਡ ਪੈ ਜਾ ਅਸੀਂ ਨਹੀਂ ਤੈਨੂੰ ਰੱਖ ਸਕਦੇ ਨਹੀਂ ਮੇਰੇ ਘਰ ਚ ਆਪਦਾ ਅੱਡ ਹੋ ਜਾ ਅਸੀਂ ਤਾਂ ਦੋਨੇ ਜਣੇ ਰਹਿ ਲਾਂਗੇ ਇਹ ਮੇਰਾ ਘਰ ਹੈ ਮੈਂ ਤਾਂ ਇਹਨਾਂ ਨੂੰ ਕਿਹਾ ਤੇਰਾ ਕਿਉਂ ਇਹਦਾ ਇਹਦਾ ਅੱਡ ਦਾ ਹਿੱਸਾ ਇੱਥੇ ਕਿਤੇ ਹੋਰ ਜਿੰਨੇ ਤੂੰ ਰਹਿ ਲਾ ਬਾਲੀਆਂ ਗੱਲਾਂ ਨਾ ਕਰ ਅੱਧ ਡੰਡੀ ਰੱਖ ਇਹ ਨਹੀਂ ਜਾਂਦੀ ਇਹਦਾ ਅੱਡ ਦਾ ਹਿੱਸਾ ਇੱਥੇ ਅੱਡ ਵੰਡਾ ਕੇ ਫੇਰ ਜਾਵਾਂਗੇ ਯਕੀਨ ਕਰੋ ਮੇਰੇ ਤੇ ਬਾਈ ਬਣ ਕੇ ਮੇਰੀ ਗਲਤੀ ਹੋਈ ਆ ਮੈਥੋਂ ਮੈਂ ਮੰਨਦਾ ਮੈਂ ਬਹੁਤ ਵੱਡੀ ਗਲਤੀ ਕਰ ਲਈ ਯਾਰ ਗਲਤੀ ਨਹੀਂ ਬਾਈ ਤੂੰ ਆਪ ਦੱਸ ਸਾਥੋਂ ਕੋਈ ਕਮੀ ਪੇਸ਼ੀ ਰਹਿ ਗਈ ਸੀ ਕੋਈ ਕਮੀ ਨਹੀਂ ਬਾਈ ਮੈਂ ਗਲਤੀ ਕੀਤੀ ਆ ਕੋਈ ਗੱਲ ਨੀ ਭੈਣੇ ਤੂੰ ਮੇਰੀ ਗੱਲ ਸੁਣ ਮੈਂ ਇੱਥੇ ਹੀ ਹਾਂ ਤੇਰੇ ਨਾਲ ਕਿਤੇ ਨਹੀਂ ਜਾਂਦਾ ਤੈਨੂੰ ਮੈਂ ਦੱਸਦਾ ਬਾਈ ਜਿੰਨਾ ਚਿਰ ਉਹ ਕੁੜੀ ਨੂੰ ਤੂੰ ਘਰੋਂ ਬਾਹਰ ਨਹੀਂ ਕੱਢਦਾ ਨਾ ਠੀਕ ਹੈ ਉਹਨਾਂ ਚਿਰ ਮੈਨੂੰ ਯਕੀਨ ਨਹੀਂ ਆਉਂਦਾ ਮੈਂ ਆਪੇ ਕਰ ਲੂੰ ਬਾਈ ਕੋਈ ਨਾ ਕੋਈ ਹਿੱਲਾ ਠੀਕ ਹੈ ਇੱਕ ਵਾਰ ਯਕੀਨ ਕਰੋ ਹਾਂ ਚਲੋ ਅੰਦਰ ਚਲੋ ਕੇ ਚਲੋ ਅੰਦਰ ਚਲੋ ਸਾਰੇ ਜਾਣੇ ਯਾਰ ਮੈਂ ਤਾਂ ਸੱਚਿਓ ਨਹੀਂ ਸੋਚਿਆ ਸੀ ਵੀ ਪ੍ਰੀਤ ਇੰਨਾ ਬਦਲ ਜੂਗੀ ਮੈਨੂੰ ਤਾਂ ਆਇਆ ਚੱਲ ਮੇਰੇ ਵੱਲ ਦੀ ਆ ਪਲਾਨ ਬਣਾ ਲੈਂਦੇ ਹਾਂ ਆਪੇ ਆਈ ਮੈਨੂੰ ਦੱਸਣ ਵੀ ਆਪਾਂ ਨੂੰ ਮਾਰਨਗੇ ਹੁਣ ਆਪੇ ਬੁੜੀ ਵੱਲ ਦੀ ਹੋ ਕੇ ਪੈ ਗਈ ਯਾਰ ਕਿੱਡੇ ਮਤਲਬੀ ਲੋਕ ਨੇ ਅੱਜ ਕੱਲ੍ਹ ਦੀਦੀ ਤੁਸੀਂ ਮੇਰੇ ਨਾਲ ਬਹੁਤ ਚੰਗੀ ਕੀਤੀ ਹੈ ਨਾ ਕਿਉਂ ਪ੍ਰੀਤ ਮੈਂ ਕੀ ਕਹਿਤਾ ਤੈਨੂੰ ਤੁਸੀਂ ਤਾਂ ਸੱਚੀ ਜਸ ਵੱਲ ਦੇ ਹੋ ਕੇ ਬਹਿ ਗਏ ਪ੍ਰੀਤ ਮੈਂ ਜਸ ਵੱਲ ਦੀ ਨਹੀਂ ਤੂੰ ਆਪ ਹੀ ਤਾਂ ਪਲਾਨ ਬਣਾਇਆ ਸੀ ਹਾਲਾਂਕਿ ਮੈਨੂੰ ਮੈਂ ਸੋਚੀ ਜਾਂਦੀ ਹਾਂ ਵੀ ਪ੍ਰੀਤ ਜਮਾਂ ਹੀ ਮੰਮੀ ਵੱਲ ਦੀ ਹੋ ਕੇ ਬੈਠੀ ਹੈ ਮੈਂ ਕੋਈ ਮੰਮੀ ਵੱਲ ਦੀ ਨਹੀਂ ਹੋਈ ਮੈਂ ਪਲਾਨ ਦੇ ਮੁਤਾਬਿਕ ਚੱਲ ਰਹੀ ਹਾਂ ਪਲਾਨ ਦੇ ਮੁਤਾਬਿਕ ਚੱਲਣਾ ਮੰਮੀ ਤੇ ਜਸ ਨੂੰ ਪੁੱਠਾ ਬੋਲਣਾ ਸੀ ਤੂੰ ਨਾ ਕਿ ਮੇਰੇ ਭਰਾ ਨੂੰ ਓਹੋ ਉਹ ਤਾਂ ਮੈਂ ਤਾਂ ਬੋਲੀ ਸੀ ਵੀ ਮੰਮੀ ਨੂੰ ਯਕੀਨ ਆ ਜੇ ਮੈਂ ਹੁਣ ਤੁਹਾਡੇ ਭਰਾ ਵੱਲ ਦੀਆਂ ਗੱਲਾਂ ਕਰੀ ਜਾਂਦੀ ਫਿਰ ਉਹਨੂੰ ਕਿਵੇਂ ਯਕੀਨ ਹੁੰਦਾ ਪ੍ਰੀਤੂ ਥੋੜ੍ਹਾ ਬਹੁਤ ਤਾਂ ਸੋਚ ਲੈਂਦੀ ਮੇਰੇ ਦਿਲ 'ਤੇ ਕੀ ਬੀਤਣੀ ਸੀ ਹਾਏ ਮੈਂ ਸੌਣ ਲੱਗੀ ਮੈਂ ਤਾਂ ਹੀ ਤਾਂ ਤੁਹਾਡੇ ਕੋਲ ਆਈ ਹਾਂ ਦੀਦੀ ਮੈਨੂੰ ਮਾਫ਼ ਕਰ ਦਿਓ ਨਾਲੇ ਨਾ ਪਤਾ ਕੀ ਹੈ ਵੀਰੇ ਨੂੰ ਕਹਿ ਦਿਓ ਮੈਂ ਨਾ ਕੁਛ ਜ਼ਿਆਦਾ ਹੀ ਬੋਲ ਗਈ ਸੀਗੀ ਜ਼ਿਆਦਾ ਬੋਲ ਗਈ ਸੀ ਪਲੀਜ਼ ਪ੍ਰੀਤ ਜਵਾਨ ਨੂੰ ਲਗਾਮ ਦੇਣੀ ਸੀ ਥੋੜ੍ਹੀ ਜਿਹੀ ਮੇਰੇ ਭਰਾ ਨੂੰ ਪਤਾ ਕਿੰਨਾ ਬੁਰਾ ਲੱਗਿਆ ਹਾਏ ਤੁਸੀਂ ਆਪ ਸੋਚ ਕੇ ਤਾਂ ਦੇਖੋ ਜੇ ਮੈਂ ਨਾ ਬੋਲਦੀ ਉਹਨੇ ਯਕੀਨ ਨਹੀਂ ਸੀ ਕਰਨਾ ਹੁਣ ਤਾਂ ਉਹ ਜਮ੍ਹਾਂ ਯਕੀਨ ਕਰੀ ਬੈਠੀ ਹੈ ਵੀ ਮੈਂ ਉਹਦੇ ਵੱਲ ਦੀ ਹਾਂ ਫਿਰ ਹੁਣ ਅੱਗੇ ਕੀ ਕਰਨਾ ਅੱਗੇ ਕੀ ਜਿਵੇਂ ਚੱਲਦਾ ਚਲਾਈ ਜਾਂਦੇ ਹਾਂ ਬਾਪ ਉਹ 'ਚ ਪੁੱਤ ਅਤੇ ਉਹ 'ਚ ਮਾਂ 'ਚ ਫਰਕ ਪੈ ਤਾਂ ਗਿਆ ਹੋਰ ਪਵਾ ਦਾਂਗੇ ਉਹ ਤਾਂ ਹੁਣ ਆਪਦੀ ਮਾਂ ਨੂੰ ਛੱਡਣ ਨੂੰ ਵੀ ਤਿਆਰ ਹੈ ਛੱਡਣ ਨੂੰ ਤਾਂ ਤਿਆਰ ਆ ਜੇ ਕੱਲ੍ਹ ਨੂੰ ਉਹ ਮੈਨੂੰ ਕੁਛ ਕਹਿਣ ਲੱਗੂਗਾ ਕੀ ਪਤਾ ਉਹਦੇ ਦਿਲ 'ਚ ਕੀ ਆ ਹੁਣ ਬੁੜੀ ਦਾ ਤਾਂ ਪਤਾ ਹੀ ਹੈ ਖਰਾਬ ਉਹਦੇ ਵੱਲ ਉਹਦੇ ਦਿਲ 'ਚ ਕੁਛ ਨਹੀਂ ਹੈਗਾ ਤੁਸੀਂ ਵੇਖਿਆ ਉਹਨੂੰ ਜਸ ਤੁਹਾਡੇ ਵੱਲ ਦੇਗਾ ਹੁਣ ਤੁਸੀਂ ਕੋਈ ਟੈਨਸ਼ਨ ਲੈਂਦੇ ਹੋ ਪ੍ਰੀਤ ਮੈਨੂੰ ਡਰ ਲੱਗਦਾ ਇਹ ਜਿਹੀਆਂ ਗੱਲਾਂ ਤੋਂ ਡਰ ਤਾਂ ਮੈਨੂੰ ਵੀ ਲੱਗਦਾ ਹੁਣ ਮੈਂ ਕੀ ਕਰਾਂ ਮੇਰੀ ਗੱਲ ਸੁਣੋ ਤੁਸੀਂ ਬਦਲ ਨਾ ਜਾਇਓ ਪਲੀਜ਼ ਪ੍ਰੀਤ ਮੈਂ ਤਾਂ ਨਹੀਂ ਬਦਲਦੀ ਪਲੀਜ਼ ਮੈਨੂੰ ਤੇਰੇ ਤੋਂ ਬਹੁਤ ਡਰ ਲੱਗਦਾ ਜਦ ਤੂੰ ਐਵੇਂ ਬੋਲਦੀ ਆ ਹਾਏ ਮੈਂ ਕਹੀ ਨਹੀਂ ਤੁਸੀਂ ਮੇਰੇ 'ਤੇ ਨਾ ਪੂਰਾ ਉਹ ਨਾ ਕਰੋ ਸ਼ੱਕ ਨਾ ਕਰੋ ਮੈਂ ਤੁਹਾਡੇ ਨਾਲ ਦੀ ਹਾਂ ਕਿਤੇ ਐਂ ਨਾ ਹੋਵੇ ਵੀ ਤੁਸੀਂ ਉਹਨੂੰ ਲੈ ਕੇ ਡਾਰੀ ਮਾਰ ਜਾਓ ਤੇ ਮੈਂ ਵੇਖਦੀ ਰਹਿ ਜਾ ਮੈਂ ਐਵੇਂ ਕਿਵੇਂ ਕਰ ਜੂੰਗੀ ਤੂੰ ਮੇਰਾ ਇੰਨਾ ਸਾਥ ਦਿੱਤਾ ਮੈਂ ਤੇਰੇ ਨਾਲ ਧੋਖਾ ਕਰੂੰਗੀ ਹੁਣ ਇਹ ਸਿਰਫ ਆਪਣਾ ਪਲਾਨ ਆ ਜਸ ਤੋਂ ਜਿੰਨਾ ਦੂਰ ਹੋ ਰਿਹਾ ਜਾਂਦਾ ਨਾ ਉਹਨਾਂ ਦੂਰ ਰਿਹੋ ਪ੍ਰੀਤ ਇਹ ਕੀ ਗੱਲ ਆ ਕਹਿਣ ਵਾਲੀ ਹੈ ਕੋਈ ਬਸ ਤੁਸੀਂ ਫਿਰ ਆਪ ਹੀ ਸਿਆਣੇ ਹੋ ਚੱਲ ਚਲੋ ਫਿਰ ਆਪਾਂ ਨੂੰ ਕੋਈ ਵੇਖ ਨਾ ਲਵੇ ਠੀਕ ਹੈ ਨਾਲੇ ਮੈਂ ਸਬਜ਼ੀ ਦਾ ਵੀ ਦੇਖ ਲਾਂ ਭਰਾ ਨੂੰ ਰੋਟੀ ਵੀ ਰੋਟੀ ਪਾਣੀ ਦਾ ਵੀ ਦੇਖਣਾ ਫਿਰ ਵੱਡੀ ਆਈ ਜਸ ਤੋਂ ਦੂਰ ਰਿਹੋ ਮੇਰੇ ਘਰ ਵਾਲਾ ਹੁਣ ਮੇਰੇ ਵੱਲ ਦਾ ਹੋਈ ਜਾਂਦਾ ਅੱਛਾ ਮੈਂ ਉਹ ਤੋਂ ਦੂਰ ਹੋਵਾਂ ਹੈ ਵੱਡੀ ਚਲਾਕ ਤੇਰਾ ਕੀ ਭਰੋਸਾ ਕੱਲ੍ਹ ਨੂੰ ਤੂੰ ਬੁੜੀ ਵੱਲ ਦੀ ਹੋ ਕੇ ਖੜ ਜੇ ਦੱਸ ਨਾ ਹਾਂਜੀ ਯਾਰ ਮੇਰੀ ਗੱਲ ਸੁਣ ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਦੱਸੋ ਪਹਿਲਾਂ ਤਾਂ ਯਾਰ ਦਿਲੋਂ ਸੌਰੀ ਠੀਕ ਹੈ ਮੈਨੂੰ ਬਹੁਤ ਫੀਲ ਹੋਇਆ ਵੀ ਮੈਂ ਗਲਤੀ ਕੀਤੀ ਪ੍ਰੀਤ ਨਾਲ ਵਿਆਹ ਕਰਾ ਕੇ ਦੱਸੇ ਤਾਂ ਤੁਹਾਨੂੰ ਪਹਿਲਾਂ ਸੋਚਣਾ ਚਾਹੀਦਾ ਸੀ ਨਾ ਮੈਨੂੰ ਆਪਦੀ ਗਲਤੀ ਦਾ ਅਹਿਸਾਸ ਹੁਣ ਹੋ ਰਿਹਾ ਗਾ ਤੁਸੀਂ ਨਾਲ ਤਾਂ ਉਹਦੀ ਲਾਈਫ ਖਰਾਬ ਕਰੀ ਨਾਲੇ ਆਪਣੀ ਲਾਈਫ ਖਰਾਬ ਕਰ ਰਹੇ ਹੋ ਚੱਲ ਯਾਰ ਮੇਰੀ ਗੱਲ ਸੁਣ ਠੀਕ ਆ ਸੌਰੀ ਮੈਨੂੰ ਬਹੁਤ ਅਹਿਸਾਸ ਆਪਦੀ ਗਲਤੀ ਦਾ ਜਿਹੜੀ ਮੈਂ ਗਲਤੀ ਕਰ ਗਿਆ ਹੁਣ ਇਹਨੂੰ ਸੁਧਾਰੂੰਗਾ ਵੀ ਮੈਂ ਹੀ ਮੇਰੀ ਗੱਲ ਸੁਣਨ ਵਾਲੇ ਠੀਕ ਆ ਤੇਰਾ ਭਰਾ ਆਇਆ ਹੋਇਆ ਆਪਾਂ ਨਾ ਅੱਜ ਕੁਛ ਰੋਟੀ ਰੋਟੀ ਬਾਹਰੇ ਖਾਏ ਹੋਣੇ ਉਹ ਵੀ ਮੇਰੇ ਬਾਰੇ ਕੀ ਸੋਚਦਾ ਉਹ ਵੀ ਕਿਹਾ ਜਾਏ ਯਾਰ ਇਹ ਸੋਚਣਾ ਹੀ ਹੈ ਜਸ ਜਾਏ ਜੇ ਤੁਸੀਂ ਕੰਮ ਕਰਦੇ ਹੋ ਉਹਨੇ ਤਾਂ ਚੱਲ ਉਹਨੂੰ ਮਾੜਾ ਮੋਟਾ ਤੂੰ ਵੀ ਕਹਿ ਦੇ ਵੀ ਸਮਝਾ ਦੇ ਯਾਰ ਮੇਰੇ ਬਾਰੇ ਚੰਗਾ ਕਹਿ ਦੇ ਮਾੜਾ ਮੋਟਾ ਉਹਨੂੰ ਕਿਵੇਂ ਕਹਿ ਦਾਂ ਯਾਰ ਜਦੋਂ ਉਹਨੇ ਆਪਦੇ ਅੱਖੀਂ ਦੇਖ ਲਿਆ ਸਾਰਾ ਕੁਛ
ਚੱਲ ਕੋਈ ਨਹੀਂ ਹੌਲੀ ਹੌਲੀ ਸਾਰਾ ਫਰਕ ਪੈ ਜੂ ਮੈਂ ਕਿਹੜਾ ਹੁਣ ਇਹੋ ਜਿਹੇ ਕੰਮ ਕੋਈ ਕਰਨੇ ਆ ਦੁਬਾਰਾ ਠੀਕ ਆ ਪਹਿਲਾਂ ਕੀ ਦਿਮਾਗ ਤੇ ਠੀਕਰਾ ਮੁੱਦਾ ਵੱਜ ਗਿਆ ਸੀ ਜਿਹੜਾ ਤੁਸੀਂ ਵਿਆਹ ਕਰਾਉਣ ਨੂੰ ਦੋ ਤਾਂ ਮੰਨੇ ਤੀਜੇ ਵਿਆਹ ਨੂੰ ਕੀ ਤੁਹਾਡੇ ਅੱਗ ਲੱਗੀ ਸੀ ਯਾਰ ਉਹ ਸਾਰਾ ਕੁਛ ਮੇਰੀ ਮਾਂ ਨੇ ਕਰਿਆ ਤੁਹਾਨੂੰ ਰੋਟੀ ਨਹੀਂ ਮਿਲਦੀ ਸੀ ਕਿ ਚਾਹ ਪਾਣੀ ਨਹੀਂ ਮਿਲਦਾ ਸੀ ਮਾਂ ਨੇ ਲੱਗਿਆ ਮੇਰੀ ਗੱਲ ਸੁਣ ਚੱਲ ਮੈਂ ਸੱਚੀ ਮੈਨੂੰ ਬਹੁਤ ਫੀਲ ਹੋ ਰਿਹਾ ਮੈਂ ਬਹੁਤ ਵੱਡੀ ਗਲਤੀ ਕਰੀ ਆ ਹੁਣ ਮੈਂ ਆਪਣੇ ਭਰਾ ਨੂੰ ਦੱਸੋ ਕੀ ਕਵਾਂ ਕੁਛ ਨਹੀਂ ਮੈਂ ਆਪੇ ਗੱਲ ਕਰ ਲਾਂ ਆਪਾਂ ਕਰ ਮੇਰੀ ਗੱਲ ਸੁਣ ਆਪਾਂ ਸ਼ਹਿਰ ਚੱਲਦੇ ਨਾਲੇ ਕੋਈ ਬਾਹਰ ਮੂਵੀ ਮਾਵੀ ਦੇਖ ਕੇ ਆਵਾਂਗੇ ਨਾਲੇ ਰੋਟੀ ਟੁੱਕ ਬਾਹਰ ਖਾ ਆਵਾਂਗੇ ਆਪਾਂ ਫਿਰ ਉਹ ਮਾਵਾਂ ਤੀਆਂ ਫਿਰ ਮੱਚਣਗੀਆਂ ਰਹਿਣ ਦੇ ਉਹਨਾਂ ਨੂੰ ਆਪਾਂ ਕੀ ਲੈਣਾ ਠੀਕ ਹੈ ਪ੍ਰੀਤ ਵੀ ਦੇਖ ਲਾ ਮਿੰਟਾਂ 'ਚ ਉਹਦੇ ਵੱਲ ਦੀ ਹੋ ਕੇ ਖੜ ਗਈ ਨਾਲੇ ਤੁਹਾਨੂੰ ਇੰਨਾ ਪੁੱਠਾ ਬੋਲਦੀ ਹੈ ਮੈਨੂੰ ਸਮਝ ਨਹੀਂ ਆਉਂਦੀ ਉਹਦੀ ਪਹਿਲਾਂ ਤਾਂ ਇੰਨੀ ਮਿੱਠੀ ਸੀ ਮੰਮੀ ਜੀ ਮੈਂ ਬੁਰੀ ਲੱਗਦੀ ਸੀ ਮੇਰੀ ਗੱਲ ਸੁਣ ਕਿਸੇ ਮਰਜ਼ੀ ਵੱਲ ਦੀ ਹੋਈ ਜਾਂਦੀ ਠੀਕ ਹੈ ਮੈਂ ਤਾਂ ਤੇਰੇ ਵੱਲ ਆ ਨਾ ਫਿਰ ਮੈਂ ਚੰਗੀ ਲੱਗਣ ਲੱਗ ਗਈ ਮੰਮੀ ਬੁਰੀ ਲੱਗਣ ਲੱਗ ਗਈ ਪਤਾ ਨਹੀਂ ਕਿਹੋ ਜਿਹੀ ਮਤਲਬ ਹੀ ਹੈ ਚੱਲ ਜੋ ਮਰਜ਼ੀ ਆ ਤੂੰ ਕੀ ਕੰਮ ਕੀ ਰਹਿ ਗਿਆ ਹੁਣ ਤੇਰਾ ਕੁਛ ਨਹੀਂ ਯਾਰ ਪਿਆਜ਼ ਕੱਟ ਕੇ ਹਟੀ ਹਾਂ ਸਬਜ਼ੀ ਬਣਾਉਣ ਨੂੰ ਤੂੰ ਛੱਡ ਆਪੇ ਬਣਾ ਲੈਣੀ ਆ ਆਪਾਂ ਨੇ ਕਿਹੜਾ ਖਾਣੀ ਹੈ ਜਿਹਨੇ ਖਾਣੀ ਉਹ ਬਣਾ ਲੂ ਆਪੇ ਠੀਕ ਆ ਚਲੋ ਠੀਕ ਤੂੰ ਤਿਆਰ ਤੂਰ ਹੋ ਜਾ ਨਾਲੇ ਉਹਨੂੰ ਆਕਾਸ਼ ਨੂੰ ਕਹਿੰਦੇ ਠੀਕ ਆ ਅਸੀਂ ਚੱਲਦੇ ਆਪਾਂ ਠੀਕ ਹੈ ਜੀ ਜਲਦੀ ਹੋ ਜਾ ਤਿਆਰ ਕੀ ਗੱਲ ਹੋ ਗਈ ਪਤਾ ਜੀ ਬੈਠੀ ਆ ਬਹੁਤ ਕੁਛ ਹੋ ਗਿਆ ਬੇਬੇ ਕੀ ਹੋ ਗਿਆ ਉਹ ਤੁਹਾਡਾ ਮੁੰਡਾ ਰਾਂਝਾ ਵੱਡਾ ਫਿਲਮ ਦਿਖਾਉਣ ਨੂੰ ਫਿਰਦਾ ਉਹਨੂੰ ਹਾਏ ਮੈਂ ਮਰ ਜਾ ਜਾਣ ਜਾਣ ਕੇ ਮੇਰਾ ਖਾਲ ਜਾ ਫੂਕਦਾ ਨਾ ਇਹ ਕਿਵੇਂ ਫਿਲਮ ਦਿਖਾ ਦੂਗਾ ਉਹਦੀ ਕੀ ਜ਼ਰੂਰਤ ਹੈ ਵੀ ਉਹਨੂੰ ਲੈ ਕੇ ਵਗ ਜੂਗਾ ਬਾਹਰ ਤਾਂ ਟੱਪੇ ਮੈਨੂੰ ਤਾਂ ਸਮਝ ਨਹੀਂ ਆਉਂਦੀ ਪਹਿਲਾਂ ਉਹਦੇ ਕੰਜਰੀ ਪਿੱਛੇ ਮੈਨੂੰ ਵਿਆਹ ਕੇ ਲਿਆਏ ਉਹਨੂੰ ਛੱਡ ਕੇ ਹੁਣ ਫਿਰ ਉਹਦੇ ਪਿੱਛੇ ਹੋ ਗਿਆ ਹਾਂ ਪੁੱਤ ਇਹ ਤਾਂ ਇਹਦੀ ਸਿਆਣੀ ਨਹੀਂ ਸੀ ਕੱਢਦਾ ਪਤਾ ਨਹੀਂ ਕੀ ਜਾਦੂ ਮਾਰਤਾ ਇਹਨੇ ਡੈਣ ਨੇ ਮੈਨੂੰ ਲੱਗਦਾ ਪੱਕਾ ਇਹਨੇ ਕੋਈ ਜਾਦੂ ਕਰਵਾਇਆ ਜਸ ਤੇ ਉਹ ਤਾਂ ਉਹਨੂੰ ਕਦੇ ਵੀ ਨਹੀਂ ਸੀ ਪਸੰਦ ਕਰਦਾ ਗੱਲ ਸੁਣੋ ਇਹਦਾ ਭਾਈ ਆਇਆ ਸੀ ਉਹ ਨਾ ਕੁਛ ਲੈ ਕੇ ਆਵੇ ਕੀ ਉਸ ਕੁਛ ਲਿਆਇਆ ਹੋਵੇ ਬੇਬੇ ਮੈਨੂੰ ਨਹੀਂ ਕੁਛ ਵੀ ਪਤਾ ਹੈਗਾ ਤੂੰ ਉਹਨੂੰ ਰੋਕ ਲੈ ਉਹਨੂੰ ਫਿਲਮ ਦੇਖਣ ਨਹੀਂ ਜਾਣ ਦੇਣਾ ਮੈਂ ਇਸ ਨਾਲ ਉਹਦੇ ਮੇਰੀ ਗੱਲ ਸੁਣ ਉਹਦੀ ਕੀ ਹਿੰਮਤ ਆ ਗਈ ਲੈ ਫਿਲਮ ਦੇਖਣ ਲੱਗ ਜੂਗਾ ਪਤਾ ਮੇਰੇ ਕਿੰਨੇ ਕਾਲਜ 'ਚ ਅੱਗ ਲੱਗ ਰਹੀ ਅੰਦਰ ਮੇਰੀ ਗੱਲ ਸੁਣ ਲੈ ਪੁੱਤ ਇਹ ਤਾਂ ਤੈਨੂੰ ਵੀ ਹਿੰਮਤ ਕਰਨੀ ਪਊ ਅਤੇ ਮੈਨੂੰ ਵੀ ਆਪਾਂ ਨੂੰ ਦੋਨਾਂ ਨੂੰ ਹਿੰਮਤ ਕਰਨੀ ਪਊ ਇਹ ਇਸ ਨੂੰ ਜਿੰਨਾ ਟਾਈਮ ਆਪਾਂ ਘਰੋਂ ਨਹੀਂ ਨਾ ਕੱਢਦੇ ਇਸ ਜਨਾਨੀ ਨੂੰ ਉਨਾ ਟਾਈਮ ਨਹੀਂ ਇਹ ਠੀਕ ਹੁੰਦੀ ਇਹ ਨਹੀਂ ਬੇਬੇ ਘਰੋਂ ਜਾਂਦੀ ਹੁਣ ਇਹ ਤਾਂ ਮੱਲ ਮਾਰ ਕੇ ਬੈਠ ਗਈ ਤੇਰਾ ਮੁੰਡਾ ਤਾਂ ਤੇਰੇ ਹੱਥਾਂ 'ਚੋਂ ਗਿਆ ਹੁਣ ਐਂ ਕਿਵੇਂ ਬਗਜੂ ਲੈ ਮੇਰਾ ਮੁੰਡਾ ਨਾ ਇੰਨਾ ਮੇਰੇ ਤੋਂ ਕਹਿਣੇ ਤੋਂ ਬਾਹਰ ਨਹੀਂ ਸੀ ਇੱਕ ਇੰਚ ਵੀ ਤੁਸੀਂ ਦੋਨਾਂ ਨੇ ਏਕਾ ਕਰ ਲਿਆ ਸੀ ਤਾਂ ਵੀ ਨਹੀਂ ਸੀ ਬਾਹਰ ਹੋਇਆ ਇਹ ਬੇਬੇ ਮੈਂ ਤੈਨੂੰ ਕਿੰਨੇ ਵਾਰ ਕਹਿਤਾ ਮੈਂ ਉਹਦੇ ਨਾਲ ਕੋਈ ਏਕਾ ਨਹੀਂ ਸੀ ਕੀਤਾ ਫਿਰ ਪੁੱਤ ਤੋਂ ਉਹ ਹੀ ਤੇਰੇ ਨਾਲ ਚਲਾਕੀਆਂ ਕਰਦੀ ਆਈ ਹੈ ਫਿਰ ਮੇਰੀ ਗੱਲ ਸੁਣ ਲੈ ਮੈਂ ਬਾਹਰ ਨਹੀਂ ਹੋਣ ਦਿੰਦੀ ਮੇਥੋਂ ਫਿਰ ਇਹ ਵੀ ਗੱਲ ਮੇਰੀ ਹੈ ਕੁਛ ਵੀ ਕਰ ਉਹਦੇ ਨਾਲ ਫਿਲਮ ਦੇਖਣ ਨਹੀਂ ਜਾਣਾ ਚਾਹੀਦਾ ਬਸ ਚੜੇਲ ਨਾਲ ਤੁਰਿਆ ਜਾਂਦਾ ਹੁਣ ਤਿਆਰ ਹੋਣ ਲੱਗ ਰਹੇ ਨੇ ਤਿਆਰ ਹੋਣ ਲੱਗ ਰਿਹਾ ਆਹੋ ਪੁੱਛਾ ਹੁਣੇ ਮੈਂ ਜਾ ਕੇ ਪੁੱਛ ਲੈ ਦੀ ਕੀ ਹਿੰਮਤ ਹੈਗੀ ਹੁਣ ਵੇਖਦੀ ਹਾਂ ਕਿਵੇਂ ਜਾਂਦੀ ਆ ਪਟਰਾਣੀ ਫਿਲਮ ਵੇਖਣ ਬੜਾ ਸ਼ੌਂਕ ਚੜਿਆ ਇਹਨੂੰ ਫਿਲਮਾਂ ਵੇਖਣ ਦਾ ਲੈ ਚੱਲ ਦਰਸ਼ਨ ਲੇਟ ਹੋ ਜਾਵਾਂਗੇ ਠੀਕ ਹੈ ਜਲਦੀ ਕਰ ਥੋੜਾ ਕੋਈ ਨਹੀਂ ਦੱਸ ਹੋ ਲੈਣ ਦੋ ਤਿਆਰ ਮਸਾ ਦਾ ਟਾਈਮ ਆਇਆ ਕੋਈ ਨਹੀਂ ਜਲਦੀ ਕਰ ਫਿਰ ਫਾਇਦਾ ਕੀ ਲੇਟ ਜਾਵਾਂਗੇ ਲੰਘ ਜੂ ਮੂਵੀ ਸਾਰੀ ਕੋਈ ਨਹੀਂ ਇਧਰੇ ਨਹੀਂ ਲੰਘਦੀ ਲੈ ਮੈਂ ਲੋਸ਼ਨ ਦੇ ਇੱਥੋਂ ਥੋੜਾ ਵੇ ਕਿੱਧਰ ਤਿਆਰ ਹੋਇਆ ਕਿਧਰੇ ਨਹੀਂ ਮਾਤਾ ਬਾਜ਼ਾਰ ਜਾ ਕੇ ਆਉਂਦੇ ਆ ਥੋੜਾ ਨਾ ਕੀ ਲੈ ਕੇ ਆਉਂਦੇ ਆ ਬਾਜ਼ਾਰੋਂ ਕੁਛ ਨਹੀਂ ਲੈ ਕੇ ਆਉਂਦੇ ਐਵੇਂ ਹੀ ਜਾ ਕੇ ਆਉਂਦੇ ਆ ਬਾਹਰ ਦੱਸ ਤੇ ਇਹਨੇ ਕਿੱਧਰ ਮੂੰਹ ਚੱਕਿਆ ਤੇਰੇ ਨਾਲ ਨਾਲੇ ਜਾਊ ਮੇਰੇ ਮਾਤਾ ਕੀ ਹੋ ਕੀ ਗਿਆ ਅੱਛਾ ਮੈਨੂੰ ਸਭ ਪਤਾ ਹੈ ਜਿੱਥੇ ਇਹਨੂੰ ਘੁਮਾਉਣ ਲਈ ਚੱਲੇਗਾ ਤੂੰ ਤੂੰ ਫਿਲਮ ਦੇਖਣ ਚੱਲਿਆ ਕਿਉਂ ਜਾ ਨਹੀਂ ਸਕਦਾ ਆਪਣੀ ਘਰ ਵਾਲੀ ਨਾਲ ਨਹੀਂ ਜਾ ਸਕਦਾ ਕਿਵੇਂ ਨਹੀਂ ਜਾ ਸਕਦਾ ਤੂੰ ਤਾਂ ਮੇਰੇ ਮੁੰਡੇ ਨੂੰ ਕਬਜ਼ੇ 'ਚ ਹੀ ਕਰ ਲਿਆ ਉਹ ਮਾਤਾ ਲੈ ਲੈਣ ਦੇ 10 ਮਿੰਟ ਸੁੱਖ ਦਾ ਸਾਹ ਬਾਹਰ ਜਾਵਾਂਗੇ ਦਿਮਾਗ ਸਹੀ ਹੋ ਜਾਊਗਾ ਜਿਹੜੀ ਉਹ ਦੂਜੀ ਲਿਆਉਂਦੀ ਆ ਉਹਨੂੰ ਸਾਹ ਕਿਵੇਂ ਆਊਗਾ ਤੇਰੀ ਕੰਡੇ ਬੀਜੇ ਹੋਏ ਨੇ ਪਹਿਲਾਂ ਸਾਰੇ ਦਾਨ ਕਰਾਉਂਦਾ ਮੈਂ ਮੱਲੋ ਮਲੀ ਵਿੱਚੇ ਨੇ ਮਾਂ ਉਦੋਂ ਤਾਂ ਮੈਨੂੰ ਕਹਿਣੋਂ ਨਹੀਂ ਹਟੀ ਵਿਆਹ ਕਰਾ ਲਾ ਦੂਜਾ ਵਿਆਹ ਕਰਾ ਲਾ ਹੁਣ ਤਾਂ ਮੈਨੂੰ ਕੁਛ ਤਾਂ ਆਪਦੀ ਮਰਜ਼ੀ ਨਾਲ ਜਿਉਣ ਲੈਣ ਦੇ ਆਪਦੀ ਜ਼ਿੰਦਗੀ ਤੇ ਗੱਲ ਸੁਣੋ ਇਹ ਤੋਂ ਪਹਿਲਾਂ ਦੀ ਲਿਆਉਣ ਨੂੰ ਫਿਰਦਾ ਸੀ ਉਹਨੂੰ ਤਾਂ ਤੂੰ ਉਹਦੇ ਤੇਰਾ ਜੀ ਸੀ ਵੀ ਮੈਂ ਉਸੇ ਨਾਲ ਹੀ ਕਰਾਉਣਾ ਮੈਂ ਕੋਈ ਮਾੜਾ ਕਰਤਾ ਮੇਰੀ ਗੱਲ ਸੁਣ ਜੇ ਫਿਲਮ ਦੇਖਣ ਜਾਣਾ ਤਾਂ ਉਹਨੂੰ ਵੀ ਨਾਲ ਲੈ ਕੇ ਜਾ ਨਹੀਂ ਦਲੀਜ ਨਾ ਟੱਪੀ ਨਿਕਲ ਕੇ ਦੇਖ ਬਾਹਰ ਆਈ ਆ ਵੱਡੀ ਪਟਰਾਣੀ ਉਹ ਮੈਂ ਕਿਉਂ ਮਾੜੀ ਮਾੜੀ ਗੱਲ ਤੇ ਕਲੇਸ਼ ਪਾਉਣੀ ਹੁੰਦੀ ਉਹਨਾਂ ਨੇ ਮੈਂ ਕੀ ਲੈਣਾ ਮੈਂ ਤਾਂ ਇਸੇ ਨੂੰ ਲੈ ਕੇ ਜਾਊਂਗਾ ਅੱਛਾ ਮੈਂ ਲੈ ਜਾਂਦਾ ਉਹਨੂੰ ਫਿਰ ਜਾ ਕੇ ਦੇਖ
पूरी हो जू ना भी एह भेट जाऊगी फिल्म देख तू ना आप ज्योनी ना ज्यो दिन किसी तू सुटिया मेनू मैं पछताउनी तेन जमी मेरे मुंडे कब्जे च कर लिया हूं तो खुश है तू घोल के पाया सिर चो नी तू पाया आपके भरा तो मंगा के उदा मेरा मुंडा तेरे हक च बोलता तेरे भरा दे हक च बोलता कोई नी मैं कर दी प्रीत ना गल जाके हूं दिखाई मैं आपका जादू भी मेरे ना लक च वाला दर्द हो जाता टावल फड़ाए थोड़ा जहां की करता कुछ नहीं बी